अगर आपने हमारे चैनल को सब्सक्राइब नहीं किया है तो इसे सब्सक्राइब कर लें। ਵੇਖਣ ਚ ਲੱਗਦਾ ਕਿ ਕੱਲੇ ਖੇਤੀ ਨਾਲ ਸੰਬੰਧਿਤ ਦਰਅਸਲ ਇਹ ਹਿੰਦੁਸਤਾਨ ਦੀ ਕੁੱਲ ਲਕਾਈ ਤੇ ਹੱਲਾ। ਅਸੀਂ ਮੁਲਾਜ਼ਮ ਜਥੇਬੰਦੀਆਂ ਸ਼ਹਿਰ ਦੀਆਂ ਜਾਂ ਸ਼ਹਿਰ ਦੀਆਂ ਜਿੰਨੀਆਂ ਵੀ ਜਨਤਕ ਜਥੇਬੰਦੀਆਂ, ਕੋਈ ਕਾਰੋਬਾਰਾਂ ਦੀਆਂ ਜਥੇਬੰਦੀਆਂ ਜਿਵੇਂ ਸੁਨਿਆਰੇ ਆਏ ਥੇ, ਸੁਨਿਆਰ ਯੂਨੀਅਨ ਆ ਇੱਥੇ, ਕਰਿਆਣਾ ਯੂਨੀਅਨ ਆ, ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਅਸੀਂ ਸਮਰਥਨ ਕਮੇਟੀ ਬਣਾ ਕੇ ਇਹ ਪ੍ਰੋਗਰਾਮ ਕਰ ਰਹੇ ਹਾਂ ਕਿਸਾਨਾਂ ਦੀ ਹਮਾਇਤ ਦੇ ਵਿਚ। ਕਿਉਂਕਿ ਇਹ ਕਾਨੂੰਨਾਂ ਨੇ ਕੱਲੇ ਖੇਤੀ ਖੇਤਰ ਤੇ ਹੱਲਾ ਨਹੀਂ ਬੋਲਣਾ, ਸਾਰੇ ਖੇਤਰਾਂ ਤੇ ਹੱਲਾ ਬੋਲਣਾ। ਇਹ ਲੜਾਈ ਸਾਂਝੀ ਲੜਾਈ ਬਣਦੀ ਆ ਕਾਰਪੋਰੇਟਾਂ ਤੇ ਸਾਮਰਾਜੀਆਂ ਤੇ ਹਿੰਦੁਸਤਾਨ ਦੀ ਹਕੂਮਤ ਨੇ ਇਹ ਤੈਅ ਕਰ ਲਿਆ ਕਿ ਅਸੀਂ ਲੋਕਾਂ ਦੀ ਕਿਰਤ ਦੀ ਜਿਹੜੀ ਸਾਰੀ ਕਮਾਈ ਆ ਚੂੰਡ ਕੇ ਚੰਦ ਕੁ ਬੰਦਿਆਂ ਦੀ ਜਿਹੜੀ ਆ ਉਹ ਝੋਲੀ ਚ ਪਾਉਣੀ ਆ, ਉਹਨਾਂ ਦੇ ਲੁੱਟ ਦਾ ਜਿਹੜਾ ਰਾਜ ਆ ਉਹ ਜਾਂ ਹੋਰ ਪੱਕੇ ਪੈਰੀ ਕਰਨਾ। ਇਸ ਕਰਕੇ ਜੇ ਹਿੰਦੁਸਤਾਨ ਦੀ ਹਕੂਮਤ ਇਹ ਰਾਹ ਤੇ ਤੁਰ ਪਈ ਤਾਂ ਇਹ ਲੜਾਈ ਕੁੱਲ ਲਕਾਈ ਦੀ ਲੜਾਈ ਬਣ ਜਾਂਦੀ ਆ। ਇਸ ਕਰਕੇ ਅਸੀਂ ਇਹ ਸਮਰਥਨ ਕਮੇਟੀ ਬਣਾ ਕੇ ਅੱਜ ਹਿੰਦੁਸਤਾਨ ਦੀ ਹਕੂਮਤ, ਇੱਥੋਂ ਦੇ ਕਾਰਪੋਰੇਟ ਸੈਕਟਰ ਅਤੇ ਸਾਮਰਾਜੀਆਂ ਦਾ ਦਿਓ ਕੱਦ ਬੁੱਤ ਆ ਜਿਹੜਾ ਦੁਸਹਿਰੇ ਦੇ ਤਿਉਹਾਰ ਨਾਲ ਜੋੜ ਕੇ ਅਸੀਂ ਇਹਨੂੰ ਫੂਕ ਰਹੇ ਹਾਂ। ਸਾਨੂੰ ਪਤਾ ਕਿ ਬਦੀ ਦੇ ਸਭ ਤੋਂ ਵੱਡੇ ਚਿੰਨ੍ਹ ਅੱਜ ਹਿੰਦੁਸਤਾਨ ਦੇ ਵਿੱਚ ਇਹੀ ਬਣੇ ਹੋਏ ਨੇ। ਇਕੱਠੇ ਹੋਏ ਆ ਇੱਥੇ ਕਿਸਾਨ ਮਜ਼ਦੂਰ ਅਤੇ ਹੋਰ ਜਿਹੜੇ ਛੋਟੇ ਦੁਕਾਨਦਾਰ ਆੜਤੀ ਆ, ਸਾਰੇ ਇੱਥੇ ਇਕੱਠੇ ਹੋਏ ਆ ਦੁਸਹਿਰਾ ਮਨਾਉਣ ਨੂੰ। ਅਸੀਂ ਅੱਜ ਰਾਵਣ ਦੇ ਥਾਂ ਤੇ ਜਿਹੜਾ ਪੁਤਲਾ ਗਾ ਮੋਦੀ ਦਾ ਫੂਕਿਆ, ਕਿਉਂਕਿ ਅਸੀਂ ਮੋਦੀ ਨੂੰ ਰਾਵਣ ਨਾਲੋਂ ਵੀ ਬੁਰਾ ਸਮਝਦੇ ਆ। ਜਿਹਨੇ ਜਿਹੜਾ ਗੱਲਾਂ ਕਰਦਾ ਲੋਕ ਰਾਜ ਦੀਆਂ, ਪਰ ਲੋਕ ਰਾਜ ਉਹਨਾਂ ਨੇ ਲੋਕਾਂ ਦੀ ਗੱਲ ਨੂੰ ਪਿੱਛੇ ਪਾ ਕੇ ਜਿਹੜੇ ਲੋਕਾਂ ਦੇ ਗਲ ਘੁੱਟਵੇਂ ਕਾਨੂੰਨ ਆ ਆਰਡੀਨੈਂਸ ਆ ਉਹ ਲੈ ਕੇ ਆਇਆ ਗਾ। ਇਸ ਕਰਕੇ ਅਸੀਂ ਉਸ ਦੀਆਂ ਇਹ ਜਿਹੜੇ ਆਰਡੀਨੈਂਸ ਲੈ ਕੇ ਉਸ ਤੋਂ ਖਫਾ ਹੋ ਕੇ ਅੱਜ ਅਸੀਂ ਦੁਸਹਿਰੇ ਵਾਲੇ ਦਿਨ ਰਾਵਣ ਦੀ ਜਗ੍ਹਾ ਤੇ ਮੋਦੀ ਦਾ ਪੁਤਲਾ ਫੂਕ ਰਹੇ ਹਾਂ। ਕਿਸਾਨ ਯੂਨੀਅਨ ਏਕਤਾ ਗ੍ਰਾਹਾਂ ਵੱਲੋਂ ਕੱਲੇ ਇਥੇ ਬਠਿੰਡੇ ਨਹੀਂ ਇਹ ਪੁਤਲਾ ਸਾੜਿਆ ਜੀ, ਪੰਜਾਬ ਦੇ 41 ਸ਼ਹਿਰ ਤੇ ਕਸਬੇ ਹੈ ਜਿਨ੍ਹਾਂ ਦੇ ਵਿਚ ਇਹ ਸਾਮਰਾਜ ਦਾ ਮੋਦੀ ਦਾ ਅਵਾਨੇ ਡਵਾਨੇ ਦੇ ਜਿਹੜੇ ਪੁਤਲੇ ਸਾੜੇ ਜਾ ਰਹੇ ਹੈ। ਡੱਬਵਾਲੀ ਦੇ ਵਿਚ ਹਰਿਆਣੇ ਤੇ ਰਾਜਸਥਾਨ ਦੇ ਲੋਕ ਵੀ ਇਹਦੇ ਵਿਚ ਸ਼ਾਮਲ ਹੋਏ ਹੈ। ਤਿੰਨਾਂ ਸਟੇਟਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਪੁਤਲਾ ਉਹ ਸਾੜਿਆ ਜਾ ਰਿਹਾ ਹੈ। ਅਸੀਂ ਲੋਕਾਂ ਨੂੰ ਇਹ ਪੁਤਲੇ ਸਾੜ ਕੇ ਸੰਦੇਸ਼ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿੰਨੀਆਂ ਤੁਹਾਡੀਆਂ ਸਮੱਸਿਆਵਾਂ ਖੜੀਆਂ ਹੋਏ ਇਹ ਇਹਨਾਂ ਦੀਆਂ ਪੈਦਾ ਕੀਤੀਆਂ। ਜੇ ਸਾਡਾ ਇਲਾਜ ਹੈ, ਇਲਾਜ ਵੀ ਇਹਨਾਂ ਨੇ ਖੋਹਿਆ। ਜੇ ਸਾਡੀ ਵਿਦਿਆ ਦੀ ਗੱਲ ਆ, ਉਹ ਵੀ ਇਹਨਾਂ ਨੇ ਖੋਹੀ ਹੈ। ਅੱਜ ਪੂਰੀ ਖੇਤੀ ਤੇ ਅਵਾਨੀਆਂ ਅਡਵਾਨੀਆਂ ਦਾ ਕਬਜ਼ਾ ਜਾਂ ਕਾਰਪੋਰੇਟ ਘਰਾਣੇ ਦਾ ਕਬਜ਼ਾ ਕਰਾਉਣ ਦੇ ਲਈ ਜਿਹੜੇ 3 ਕਾਨੂੰਨ ਲਿਆਂਦੇ ਆ, ਅਸੀਂ ਸਮਝਦੇ ਹਾਂ ਉਹ ਪੂਰੀ ਤਰ੍ਹਾਂ ਕਿਸਾਨਾਂ ਦੇ ਮੌਤ ਦੇ ਬਰੰਟ ਹੈ ਤੇ ਇਹ ਖੇਤੀ ਦੇ ਨਾਲ ਕੁੱਲ ਧੰਦਾ ਜੁੜਿਆ ਹੋਇਆ। ਇਸ ਕਰਕੇ ਕੁੱਲ ਲੋਕਾਂ ਨੂੰ ਅਸੀਂ ਸ਼ਹਿਰਾਂ ਵਾਲਿਆਂ ਨੂੰ ਵੀ ਨਾਲ ਜੋੜਨ ਦੇ ਲਈ ਇਸ ਕਰਕੇ ਡੋਡੀ ਕਸਬਿਆਂ ਦੇ ਵਿਚ ਸ਼ਹਿਰਾਂ ਦੇ ਵਿਚ ਇਹ ਜਿਹੜੇ ਮੋਦੀ ਦੇ ਸਾਮਰਾਜ ਦੇ ਅਵਾਨੀ ਡਵਾਨੀਆਂ ਦੇ ਅਸੀਂ ਪੁਤਲੇ ਸਾੜੇ। ਤੇ ਜਿਹੜਾ ਕੈਪਟਨ ਸਰਕਾਰ ਦਾ ਕੀ ਰੋਲ ਆ ਜੀ, ਉਹ ਕਹਿੰਦੇ ਵੀ ਅਸੀਂ ਉਹ ਰੱਦ ਕਰਕੇ ਤੇ ਆਪਦੇ ਜਿਹੜੇ ਉਹਨਾਂ ਨੇ ਚੰਨ ਉਹ ਕੀਤੇ ਜੀ। ਦੇਖੋ ਜਿਹੜੇ ਉਹਨਾਂ ਨੇ ਕਾਨੂੰਨ ਬਣਾਏ, ਜਿੰਨੀਆਂ ਅਸਲ ਕਹਿਣਾ ਹੋਵੇ ਵੋਟ ਪਾਰਟੀਆਂ, ਉਹ ਸਾਰੀਆਂ 90 ਨੂੰ ਜਿਹੜੀਆਂ ਨੀਤੀਆਂ ਲਿਆਂਦੀਆਂ ਨਰਸਿਮ ਰਾਓ ਨੇ ਲਿਆਂਦੀਆਂ, ਇਹ ਨੀਤੀਆਂ ਜਿਹਨਾਂ ਨੂੰ ਮੋਦੀ ਗਾਹਾਂ ਸਿਰੇ ਤੇਜ਼ੀ ਨਾਲ ਚੜਾ ਰਿਹਾ। ਕੁੱਲ ਜਿਹੜੀਆਂ ਵੋਟ ਪਾਰਟੀਆਂ ਉਹ ਸਾਰਿਆਂ ਦੀ ਸਹਿਮਤੀ ਹੈ ਕਿ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਨੀਆਂ, ਕੁੱਲ ਜਿਹੜਾ ਢਾਂਚਾ ਨੂੰ ਪ੍ਰਾਈਵੇਟ ਕਰ, ਇਹਦੇ ਚ ਕਿਸੇ ਦਾ ਕੋਈ ਫਰਕ ਨਹੀਂ। ਜਿਹੜੇ ਕਾਨੂੰਨ ਉਹਨਾਂ ਨੇ ਪਹਿਲਾਂ ਲਿਆਂਦੇ ਆ, ਸਾਡੇ ਨਾਲ ਗੱਲ ਹੋਈ ਹੈ ਕਿ ਉਹ ਸਾਰੇ ਜਿਹੜੇ ਕਾਨੂੰਨ ਆ ਵਾਪਸ ਲੈ ਜਾਣ। ਹੁਣ ਜਿਹੜਾ ਕਾਨੂੰਨ ਉਹਨਾਂ ਨੇ ਲਿਆਂਦਾ ਵੀ ਹੈਗਾ ਵਿਧਾਨ ਸਭਾ ਦੇ ਵਿਚ, ਉਹਦੇ ਚ ਵੀ ਪਤਾ ਨੀ ਕਿੰਨੀਆਂ ਚੋਰ ਮੋਰੀਆਂ ਰੱਖੀਆਂ ਹੋਣਗੀਆਂ। ਉਸ ਡੀਲਰਾਂ ਨੇ ਜੀ ਰਿਲਾਇੰਸ ਕੰਪਨੀ ਦੇ ਜਿਹੜੇ ਆਪਣੇ ਪੈਟਰੋਲ ਪੰਪ ਆ ਉਹਨਾਂ ਦੇ ਅੱਗੇ ਧਰਨੇ ਦਿੱਤੇ, ਉਹਨਾਂ ਦਾ ਕਹਿਣਾ ਵੀ ਇਹ ਮਤਲਬ ਸਾਡੇ ਜਿਹੜਾ ਸਾਨੂੰ ਬਹੁਤ ਵੱਡਾ ਖਮਿਆਜ਼ਾ ਭੁਗਤਣਾ ਪੈਂਦਾ, ਇਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਦੇਖੋ ਜਿਹੜੇ ਡੀਲਰ ਹੈ ਉਹ ਜਿਹੜਾ ਸਾਡੇ ਕੋਲੇ ਮਿਲੇ, ਚੰਡੀਗੜ੍ਹ ਵੀ ਗਏ ਜਥੇਬੰਦੀਆਂ ਕੋਲੇ, ਸਾਨੂੰ ਚਿੱਠੀ ਦਿੱਤੀ, ਸਾਡੀ ਵੀ ਉਹ ਕੱਲ ਹੀ ਇੱਥੇ ਮੀਟਿੰਗ ਹੋ ਕੇ ਹਟੀ ਆ ਉਹਨਾਂ ਦੇ ਨਾਲ, ਤੇ ਅਸੀਂ ਪੂਰੀਆਂ ਸਾਰੀਆਂ ਜਥੇਬੰਦੀਆਂ ਦੀ 28 ਤਰੀਕ ਨੂੰ ਇਸੇ ਟੀਚਰ ਹੋਮ ਦੇ ਵਿਚ ਮੀਟਿੰਗ ਕੱਲ ਕੀਤੀ ਹੈ ਇਸੇ ਮੁੱਦੇ ਨੂੰ ਸਮਝਣ ਤੇ ਸਮਝਾਉਣ ਵਾਸਤੇ।
ਜਿਹੜਾ ਠੇਕੇ ਤੇ ਲਏ ਹੋਏ ਜਿਹੜੇ ਡੀਲਰ ਹੈ ਉਹਨਾਂ ਦਾ ਮਸਲਾ ਕੀ ਹੈ ਅਸੀਂ ਸਮਝਿਆ ਫਿਰ ਸਾਰਿਆਂ ਸਮਝ ਕੇ ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਾ ਜਿਹੜਾ ਕੇਂਦਰ ਸਰਕਾਰ ਦਾ ਨਾ ਪੱਖੀ ਰਵੱਈਆ ਜਿਹੜਾ ਹੁਣ ਉਹਨਾਂ ਨੇ ਕਿਹਾ ਵੀ ਅਸੀਂ ਇਹੀ ਮਤਲਬ ਜਿਹੜਾ ਕਾਨੂੰਨ ਰੱਦ ਨਹੀਂ ਕਰਾਂਗੇ ਦੇਖੋ ਜਿਹੜਾ ਕੋਈ ਹੰਕਾਰ ਚਾਹੁੰਦਾ ਉਹ ਐਂ ਬੋਲਦਾ ਹੁੰਦਾ ਅੰਗਰੇਜ਼ ਕਿਹੜਾ ਇੱਥੋਂ ਜਾਣ ਨੂੰ ਤਿਆਰ ਸੀਗੇ ਜੇ ਅੰਗਰੇਜ਼ ਚਲੇ ਗਏ ਤੇ ਹੰਕਾਰ ਉਹਨਾਂ ਦਾ ਤੋੜਿਆ ਹੰਕਾਰ ਲੋਕ ਮੋਦੀ ਦਾ ਵੀ ਤੋੜ ਦੇਣ कैमरामैन कपिल शर्मा के साथ धर्मेंद्र की रिपोर्ट। अगर आपने हमारे चैनल को सब्सक्राइब नहीं किया है तो इसे सब्सक्राइब कर लें।